ਹੈਲੋ ਦੋਸਤੋ, ਹੋਰ ਕਿਵੇਂ ਸਾਰੇ ਨੇ। ਤਾਂ ਦੋਸਤੋ ਅੱਜ ਅਸੀਂ ਬੜੇ ਟਾਈਮ ਬਾਅਦ ਇਹ ਵਲੌਗ ਬਣਾਉਣ ਜਾ ਰਹੇ ਹਾਂ ਤੇ ਕਿਉਂਕਿ ਸਾਨੂੰ ਟਾਈਮ ਨਹੀਂ ਸੀ ਮਿਲਿਆ, ਕਿਸੇ ਫੈਮਿਲੀ ਐਮਰਜੈਂਸੀ ਕਾਰਨ ਬਿਜੀ ਸੀਗੇ ਤੇ ਅੱਜ ਅਸੀਂ ਆਏ ਹਾਂ ਜੀ, ਅਸੀਂ ਚੱਲੇ ਹਾਂ ਲਾਹੌਰ। ਚੋਕਲੇਟ ਫੈਕਟਰੀ, ਚੋਕਲੇਟਰੀ ਇਹਨੂੰ ਕਹਿੰਦੇ ਨੇ। ਉਹ ਆਈਏ ਤੇ ਅਸੀਂ ਅੱਜ ਉੱਥੇ ਰੁਕੇ, ਪਹਿਲਾਂ ਅਸੀਂ ਉਹ ਵੇਖਾਂਗੇ ਤੇ ਅੰਦਰੋਂ ਥੋੜੀ ਬਹੁਤ ਸ਼ਾਪਿੰਗ ਵੀ ਕਰਾਂਗੇ, ਚਾਕਲੇਟ ਵਗੈਰਾ ਖਰੀਦਾਂਗੇ ਤੇ ਨਾ ਤੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਨਾਲ ਸਾਡੇ ਕਾਫੀ ਫਰੈਂਡ ਵਗੈਰਾ ਵੀ ਅੱਜ ਆਏ ਹੋਏ ਨੇ ਤੇ ਫਿਰ ਅਸੀਂ ਚੱਲਦੇ ਹਾਂ ਸਾਰੇ ਜਣੇ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਜੀ। ਇੱਥੋਂ ਦੀ ਚੋਕਲੇਟਰੀ ਬਹੁਤ ਤਰ੍ਹਾਂ ਦੀਆਂ ਚੋਕਲੇਟ ਵਗੈਰਾ ਦੇਖੋ, ਤਰ੍ਹਾਂ ਦੀਆਂ ਇਹਨਾਂ ਨੇ ਬਣਾਈਆਂ ਹੋਈਆਂ ਨੇ। ਉਹਦਾ ਨਜ਼ਾਰਾ ਕੁਛ ਚੋਕਲੇਟ ਵਗੈਰਾ ਖਰੀਦਾਂਗੇ ਜੀ। ਅੰਦਰ ਇਹ ਬਹੁਤ ਸੋਹਣਾ ਕੈਫੇ ਵਗੈਰਾ ਵੀ ਬਣਿਆ ਹੋਇਆ ਹੈ। ਬਹੁਤ ਸੋਹਣੀਆਂ ਬਿਊਟੀਫੁਲ ਚੋਕਲੇਟ ਨੇ, ਦੇਖੋ ਜੀ ਬਹੁਤ ਤਰ੍ਹਾਂ ਦੀਆਂ ਨੇ। ਬੜਾ ਹੀ ਇਹਨਾਂ ਨੇ ਕਾਊਂਟਰ ਦੇ ਵਿੱਚ ਵੀ ਸਜਾਈਆਂ ਹੋਈਆਂ ਨੇ ਫਰੈਸ਼ ਵਾਲੀਆਂ। ਸਾਰੀ ਇਨਫੋਰਮੇਸ਼ਨ ਵੀ ਦਿੰਦੇ ਨੇ ਜੀ। ਇਹ ਵਾਲਾ ਇਹਨਾਂ ਦਾ ਇਹ ਅੰਦਰ ਬਣਾਉਂਦੇ ਨੇ, ਇਹ ਵਾਲੀ ਉਹ ਵਾਲੀ ਦੇਖੋ ਜਿਨ੍ਹਾਂ ਦਾ ਸਟਾਫ ਲੱਗੇ ਹੋਏ ਜੀ ਬਣਾਉਣ ਤੇ। ਅੰਦਰ ਪੂਰਾ ਇਹਨਾਂ ਦਾ ਮਟੀਰੀਅਲ ਵਗੈਰਾ ਰੱਖਿਆ ਜਿੱਥੇ ਬਣਾਉਂਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਬਹੁਤ ਬਣੀ ਦੀਆਂ ਚੋਕਲੇਟ ਬਣਾਉਂਦੇ ਨੇ। ਇਹਨਾਂ ਦੀ ਕਿਚਨ ਹੈ और स्टाफ बहुत ही नाइस, बहुत ही फ्रेंडली स्टाफ है। हाँ वीगन चॉकलेट था सर ये फड़ के खड़ी ना खाना ठीक है। ये वाली सारी रेटिंग नहीं है दोस्तों, ये सारियाँ वैगन ने, कोई भी खा सकता है, किसी भी चीज़ मैंने एग वगैरह नहीं यूज़ किया होया। चॉकलेट बिस्किट्स में ਦੋਸਤੋ, ਹੁਣ ਅਸੀਂ ਇੱਥੇ ਆਲਮੋਸਟ ਸ਼ਾਪਿੰਗ ਕਰ ਚੁੱਕੇ ਹਾਂ ਚੋਕਲੇਟਰੀ ਤੋਂ। ਹੁਣ ਅਸੀਂ ਤੁਰਨ ਲੱਗੇ ਹਾਂ ਅਸੀਂ ਅਗਲੇ ਸਟਾਪ ਲਈ, ਕਿਉਂਕਿ ਅਸੀਂ ਜਾਣਾ ਲਾਹੌਰਨ ਤੇ। ਬਾਟੀਆ ਹੈਲੋ ਦੋਸਤੋ, ਹਾਂਜੀ ਦੋਸਤੋ, ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀ ਵੀ ਅਸੀਂ ਪਹਿਲਾਂ ਹੁਣ ਅਸੀਂ ਅਗਲੇ ਸਟਾਪ ਤੇ ਜਾ ਰਹੇ ਹਾਂ। ਜਿਹੜਾ ਤੁਸੀਂ ਲਾਈਟ ਹਾਊਸ ਮੇਰੇ ਪਿੱਛੇ ਦੇਖ ਰਹੇ ਹੋ, ਇਹ ਏਰੀਜ਼ ਇਨਲੈਟ एंजल सी तो थोड़ा जिहा अगे जाके उत्थे गेट शीन रोड ਦੇ ਬਿਲਕੁਲ ਨਾਲ ਹੀ ਬਣਿਆ ਹੋਇਆ, ਥੋੜਾ ਜਿਹਾ 2-4-5 ਘਰ ਜੇ ਛੱਡ ਕੇ ਰੋਡ ਤੋਂ ਥੋੜਾ ਜਿਹਾ ਨਾਲ ਹੀ, ਤੇ ਨਾਲ ਹੀ ਸਮੁੰਦਰ ਹੈ ਇਹਦੇ। ਬਹੁਤ ਸੋਹਣਾ ਵਿਊ ਹੈ। ਲਾਈਟ ਹਾਊਸ ਇੱਥੇ ਅਸੀਂ ਪਹੁੰਚ ਚੁੱਕੇ ਹਾਂ ਜੀ। ਖੂਬਸੂਰਤ ਲੱਗ ਰਿਹਾ ਹੈ ਧੁੱਪ ਦੇ ਵਿੱਚ ਅੱਜ, ਵਾਈਟ ਤੇ ਟੌਪ ਇਹਦਾ ਰੈੱਡ ਕਲਰ ਦਾ, ਬਹੁਤ ਖੂਬਸੂਰਤ ਲੱਗ ਰਿਹਾ ਲਾਈਟ ਹਾਊਸ ਇੱਥੋਂ ਦਾ। देखो जी इधर सारे जने इधर चले गए ने व्यू देखते हुए। वाह देखो जी दोस्तों, कितना खूबसूरत
ਕੋਈ ਸਭ ਇੰਜੋਏ ਕਰ ਰਹੇ ਨੇ। वो जो फोटो दिखाई ना वो बॉडी वो स्पोर्ट फोटो का और ये फोटो भी बहुत मैं दूसरी फोटो इंस्टाग्राम पे ਸਮੁੰਦਰ ਵਿੱਚੋਂ ਨੀਲਾ ਨੀਲਾ ਪਾਣੀ ਲੱਗ ਰਿਹਾ ਹੈ। देखो दोस्तों कितना सोहना लग रहा समुंदर। यहाँ देखो चट्टाना पानी में लंबे डैम को समुंदर में खोल के हाँ चलो सारे जने पानी च इंजॉय करते हुए देखो जी किड्डे किड्डे समुंदर दियां लहरां चल रही ने। ते लौर अज बड़ी ਲਓ ਜੀ ਦੋਸਤੋ ਹੁਣ ਅਸੀਂ ਚੱਲੇ ਆਂ ਇੱਕ ਵਾਟਰਫਾਲ ਹੈ ਲੌਰਨ ਦੇ ਨੇੜੇ ਜਿਹੜਾ ਲੌਰਨ बीच ਤੋਂ ਵਾਪਸ ਆ ਕੇ ਅਸੀਂ ਹੁਣ ਇੱਧਰ ਚੱਲੇ ਆਂ ਜੀ। ਦੇਖਦੇ ਆਂ ਡੰਡੀ ਜੀ ਵੈਸੇ ਤਾਂ ਹੈ ਤਾਂ ਕਾਫੀ ਇਦਾਂ ਹਨੇਰਾ ਜਿਹਾ ਅੰਦਰੋਂ ਜੰਗਲ ਦਾ ਰਾਸਤਾ ਹੈ ਜਿਹੜਾ ਡਰਾਉਣਾ ਰਾਸਤਾ ਹੈ ਪਰ ਦੇਖਦੇ ਕੀ ਬਣਦਾ। ਕੋਈ ਸ਼ੇਰ हरिद्वार वाह वाह बड़ा मस्त जंगल है भाई इधर तो देखो आ जाओ भी देखो जी सारे पौड़ियां उत्तों उतरे आने इन्हों दे पौड़ियां उत्तों उतर के जी दोस्तों ते आ रास्ते दे विच एक बहुत ही सोहना बाग कह लो एक सेबां दा बाग है। देखो सेबां दे चार सफेरे बूटे बूटे ने ते नाल होर जिहड़े हिल्स पहाड़ियां उहदे नाल ने ते ना उत्ते बहुत ही घना जंगल है। बहुत सोहना लग रहा है सारे इहदे विच दी गुजरदे हुए साहों साई होए पे सारे क्योंकि बहुत उच्चा नीचा रास्ता भी चढ़ना पिया हले अगे होर भी चढ़ाई शायद होऊगी काफ़ी।
ਹੁਣ ਰਾਸਤੇ 'ਚ ਸਾਨੂੰ ਦੋਸਤੋ ਇੱਥੇ ਬੈਠੇ ਨੇ ਕੰਗਾਰੂ ਵੀ ਦਿਖ ਰਿਹਾ ਸਾਨੂੰ ਰਾਸਤੇ 'ਚ ਖੇਤਾਂ ਦੇ ਵਿੱਚ ਘਾਹ ਖਾਈ ਜਾਂਦੇ। ਵਾਓ ਸੀ ਉਹ ਬੈਠੇ ਕੈਂਗਰੂਜ਼। ਲਓ ਜੀ ਦੋਸਤੋ वीडियो बना दी बन गई पीछे बन गई वीडियो। मेरे ते मामा ने कहता नहीं कहा खूबसूरत पर मामा तो बहुत कुछ कहना। डरावना रास्ता भी है, चार चपेरे घना जंगल है, संघना जंगल है जी। ਤੇ ਇਹਦੇ ਵਿੱਚ ਦੀ ਜਾਂਦੇ ਹੋਏ ਹੁਣੇ ਅਸੀਂ ਦੇਖੇ ਸੀ ਕੰਗਾਰੂ। ਦੇਖੋ ਜੀ ਕਿਹੜਾ। ਲਓ ਜੀ ਦੋਸਤੋ ਹੁਣ ਚੜਾਈ ਬਹੁਤ ਕਸੂਤੀ ਚੜਾਈ ਆ ਗਈ ਹੈ। ਸਾਰੇ ਦੇਖ ਕੇ ਪਿੱਛੇ ਹੀ ਖੜ ਗਏ। मैं थोड़ी हिम्मत करके आ गया। ओए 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 देखो जी बिल्कुल सीधी। ओए तो चढ़ना ही मुश्किल है भाई स्पोर्ट शूज़ के बिना तो हाँ जी दोस्तों नीचे देखो बहुत सोहनी नदी जी है या कह लो ਜਿਹੜੇ ਵਾਟਰਫਾਲ ਤੇ ਸੀ ਜਾਣਾ ਉਹਦੇ ਹੀ ਪਾਣੀ ਝਰਨੇ ਦਾ ਇਸ ਦੇ ਵਿੱਚ ਆ ਰਿਹਾ ਹੈ ਤੇ ਚਾਰ ਚਪੇਰੇ ਬਹੁਤ ਸੋਹਣੀ ਘਾਟੀ ਹੈ। ਦੇਖੋ ਹਰੀ ਭਰੀ ਪੂਰਾ ਜੰਗਲ ਹੀ ਜੰਗਲ ਹੈ। ਹਾਂਜੀ ਲਓ ਜੀ ਦੋਸਤੋ ਹੁਣ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਗਏ ਆ। ਫਿਰ ਹੁਣ ਅਗਲੇ ਲਓ ਜੀ ਦੋਸਤੋ ਇਹ ਹੈ ਜੀ ਫੈਂਟਮ ਵਾਟਰਫਾਲ। ਐਸੀ ਬੜੀ ਏਡੀ ਵੱਡੀ ਚੜਾਈ ਚੜ੍ਹਦੇ ਹੋਏ ਉੱਥੇ ਥਾਂ ਵਿੱਚ ਦੀ ਉੱਥੇ ਪਹੁੰਚੇ ਹਾਂ ਜੀ। ਉੱਪਰੋਂ ਪਾਣੀ ਚਟਾਨਾਂ ਤੋਂ ਆ ਰਿਹਾ ਜੀ, ਉੱਪਰੋਂ ਹੀ ਆਇਆ, ਉੱਥੇ ਉਤਰ ਕੇ ਆਏ।